ਆਫ ਬ੍ਰੈਂਪਟਨ ਅਤੇ ਬ੍ਰੈਂਪਟਨ ਫਾਇਰ ਵਿਭਾਗ ਦੇ ਵੱਲੋਂ 28 ਸਤੰਬਰ ਨੂੰ ਟੈਸਟ ਯੂਅਰ ਸਮੋਕ ਅਲਾਰਮ ਡੇ ਵਜੋਂ ਘੋਸ਼ਿਤ ਕੀਤਾ ਗਿਆ ਹੈ ਅਤੇ ਇਸ ਮੌਕੇ ਤੇ ਹੀ ਬ੍ਰੈਂਪਟਨ ਦੇ ਕੈਸੀ ਕੈਂਪਬੈਲ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਇਵੈਂਟ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਫਾਇਰ ਅਲਾਰਮਸ ਦੀ ਮਹੱਤਤਾ ਦੱਸੀ ਗਈ ਅਤੇ ਘਰਾਂ ਦੇ ਵਿੱਚ ਲਗਾਉਣੇ ਕਿੰਨੇ ਜ਼ਿਆਦਾ ਜ਼ਰੂਰੀ ਹੁੰਦੇ ਹਨ ਇਸ ਦੇ ਬਾਰੇ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਫਾਇਰ ਡਿਪਾਰਟਮੈਂਟ ਦੇ ਕਾਫੀ ਸਾਰੇ ਅਫਸਰ ਅਤੇ ਹੋਰ ਮੀਡੀਆ ਦੇ ਅਦਾਰਿਆਂ ਤੋਂ ਪਹੁੰਚੇ ਹੋਏ ਪੱਤਰਕਾਰ ਅਤੇ ਉਹਨਾਂ ਦੇ ਨਾਲ ਕਈ ਮੰਤਰੀ ਵੀ ਮੌਜੂਦ ਸਨ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਪ੍ਰੋਤਸਾਹਿਤ ਕੀਤਾ ਗਿਆ ਕਿ ਉਹ ਆਪਣੇ ਘਰਾਂ ਦੇ ਵਿੱਚ ਫਾਇਰ ਅਲਾਰਮ ਜ਼ਰੂਰ ਲਗਾਉਣ। ਇਸ ਇਵੈਂਟ ਦੀਆਂ ਕੁਝ ਝਲਕਾਂ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ। ਸਿਟੀ ਆਫ ਬ੍ਰੈਂਪਟਨ ਵੱਲੋਂ 28 ਸਤੰਬਰ ਨੂੰ ਕੈਸੀ ਕੈਂਪਬੈਲ ਕਮਿਊਨਿਟੀ ਸੈਂਟਰ ਵਿਖੇ ਇੱਕ ਇਵੈਂਟ ਕਰਵਾਇਆ ਗਿਆ ਜਿਸ ਵਿੱਚ ਬ੍ਰੈਂਪਟਨ ਫਾਇਰ ਅਤੇ ਐਮਰਜੈਂਸੀ ਸੇਵਾਵਾਂ ਦੇ ਅਫਸਰ ਪਹੁੰਚੇ। ਦੱਸ ਦਈਏ ਕਿ ਇਸ ਇਵੈਂਟ ਦਾ ਮੁੱਖ ਮਕਸਦ ਲੋਕਾਂ ਨੂੰ ਘਰਾਂ ਵਿੱਚ ਫਾਇਰ ਅਲਾਰਮ ਲਗਾਉਣ ਲਈ ਜਾਗਰੂਕ ਕਰਨ ਦਾ ਸੀ। ਘਰਾਂ ਵਿੱਚ ਫਾਇਰ ਅਲਾਰਮ ਲਗਾਉਣੇ ਕਿੰਨੇ ਜ਼ਿਆਦਾ ਜ਼ਰੂਰੀ ਹੁੰਦੇ ਹਨ ਇਸ ਬਾਰੇ ਅਫਸਰਾਂ ਵੱਲੋਂ ਗੱਲਬਾਤ ਕੀਤੀ ਗਈ। ਬ੍ਰੈਂਪਟਨ ਫਾਇਰ ਵਿਭਾਗ ਵੱਲੋਂ ਇਸ ਮੌਕੇ ਤੇ ਆਨਲਾਈਨ ਰਜਿਸਟ੍ਰੇਸ਼ਨ ਕਰਕੇ ਪਲੈਜ ਲੈਣ ਲਈ ਵੀ ਕਿਹਾ ਗਿਆ ਸੀ ਅਤੇ ਉਹਨਾਂ ਦਾ ਟੀਚਾ ਪੂਰੇ ਬ੍ਰੈਂਪਟਨ ਵਿੱਚੋਂ 50,000 ਤੋਂ ਵੱਧ ਰਜਿਸਟ੍ਰੇਸ਼ਨ ਕਰਵਾਉਣ ਦਾ ਸੀ। ਇਸ ਇਵੈਂਟ ਵਿੱਚ ਮੁੰਡੇ ਕੁੜੀਆਂ ਦੀ ਟੀਮ ਵੱਲੋਂ ਭੰਗੜਾ ਪਰਫਾਰਮੈਂਸ ਵੀ ਪੇਸ਼ ਕੀਤੀ ਗਈ। ਢੋਲ ਦੀਆਂ ਧਮਾਲਾਂ ਤੇ ਉਹਨਾਂ ਵੱਲੋਂ ਭੰਗੜਾ ਪਾਇਆ ਗਿਆ ਅਤੇ ਅਖੀਰ ਵਿੱਚ ਟੈਸਟ ਯੂਅਰ ਸਮੋਕ ਅਲਾਰਮ ਡੇ ਤੇ ਪਲੈਕਾਰਡਸ ਵੀ ਫੜੇ ਗਏ। ਬ੍ਰੈਂਪਟਨ ਦੀ ਸਿਟੀ ਕਾਉਂਸਲਰ ਰਵੀਨਾ ਸੈਂਟੋਸ ਵੀ ਪਹੁੰਚੀ ਜਿਨ੍ਹਾਂ ਵੱਲੋਂ ਲੋਕਾਂ ਨੂੰ ਘਰਾਂ ਵਿੱਚ ਫਾਇਰ ਅਲਾਰਮ ਲਗਾਉਣ ਲਈ ਪ੍ਰੇਰਿਤ ਕੀਤਾ ਗਿਆ। ਫਾਇਰ ਅਲਾਰਮ ਨਾ ਲਗਾਉਣ ਵਾਲਿਆਂ ਲਈ ਜੁਰਮਾਨਾ ਵੀ ਰੱਖਿਆ ਗਿਆ ਹੈ। ਨਾਲ ਹੀ ਐਮਪੀਪੀ ਅਮਰਜੋਤ ਸੰਧੂ ਵੀ ਪਹੁੰਚੇ ਜਿਨ੍ਹਾਂ ਨੇ ਕਿਹਾ ਕਿ ਅਕਸਰ ਲੋਕ ਘਰਾਂ ਵਿੱਚ ਫਾਇਰ ਅਲਾਰਮ ਨਹੀਂ ਲਗਾਉਂਦੇ ਪਰ ਇਸ ਦਾ ਉਹਨਾਂ ਨੂੰ ਨੁਕਸਾਨ ਭੁਗਤਣਾ ਪੈ ਸਕਦਾ ਹੈ। ਇਸ ਮੌਕੇ ਤੇ ਬ੍ਰੈਂਪਟਨ ਫਾਇਰ ਦੇ ਅਫਸਰ ਨੇ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਸਾਲ ਟੈਸਟ ਯੂਅਰ ਸਮੋਕ ਅਲਾਰਮ ਡੇ ਦੀ ਸ਼ੁਰੂਆਤ ਕੀਤੀ ਗਈ ਸੀ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਘਰ ਵਿੱਚ ਜਦੋਂ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਸਮੇਂ ਪਤਾ ਲੱਗਦਾ ਹੈ ਕਿ ਉਹਨਾਂ ਘਰ ਫਾਇਰ ਅਲਾਰਮ ਹੀ ਨਹੀਂ ਲੱਗੇ ਹੋਏ ਹਨ ਜਾਂ ਫਿਰ ਖਰਾਬ ਹਨ। I'm doing very well, thank you. It's good to launch the Save by the Beep campaign where we're getting 50,000 at least Brampton residents to go home and check their smoke alarm. And what message do you want to convey to the people of the community who remove the fire alarms from their houses? Yeah, it's against the law. You have to make sure you have working smoke alarms at home. Essentially, they save lives, and it's just as simple as having them up and making sure you press this to check and make sure that it's working. And is there any kind of regulations like any kind of penalty or fine for that? Yeah, so the violations with respect to not having enough fire safety in your home or a working smoke alarm could go up as high as $20,000. ਅੱਜ ਜਿਹੜਾ ਆਪਾਂ ਦਿਨ ਜਿਹੜਾ ਸੈਲੀਬ੍ਰੇਟ ਕਰ ਰਹੇ ਹਾਂ ਟੈਸਟ ਯੂਅਰ ਸਮੋਕ ਅਲਾਰਮ ਸੇ ਇਹ ਮੈਨੂੰ ਲੱਗਦਾ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈਗੀ ਆ। ਇਦਾਂ ਦੀ ਚੀਜ਼ ਹੈ ਕਿ ਜਿਹੜੀ ਬੜੀ ਈਜ਼ੀਲੀ ਆਪਾਂ ਓਵਰਲੁੱਕ ਕਰ ਸਕਦੇ ਜਿਹਨੂੰ ਇਗਨੋਰ ਕਰਦੇ ਆ ਲੇਕਿਨ ਇਦਾਂ ਦੀ ਚੀਜ਼ ਆ ਕਿ ਜਿਹੜੀ ਲਾਈਫ ਜਿਹੜੀ ਸੇਵ ਕਰਦੀ ਆ ਕਿਉਂਕਿ ਆਪਾਂ ਜਾਣਦੇ ਕਿ ਫਾਇਰ ਸੇਫਟੀ ਜਿਹੜਾ ਇੱਕ ਸੀਰੀਅਸ ਮੈਟਰ ਹੈਗਾ ਵਾ। ਆਪਾਂ ਪਿੱਛੇ ਵੀ ਦੇਖਿਆ ਬ੍ਰੈਂਪਟਨ ਦੇ ਵਿੱਚ ਕਾਫੀ ਘਰਾਂ ਦੇ ਵਿੱਚ ਅੱਗਾਂ ਲੱਗੀਆਂ ਕਾਫੀ ਜਿਹੜੇ ਲੋਕਾਂ ਦੀ ਜਾਨ ਗਈ ਹੈ ਸੋ ਬੜਾ ਜ਼ਿਆਦਾ ਇੰਪੋਰਟੈਂਟ ਮੈਟਰ ਹੈਗਾ ਵਾ। ਸੋ ਮੈਨੂੰ ਲੱਗਦਾ ਸਾਰੇ ਜਿਹੜੇ ਹੈਗੇ ਆਪਣੀ ਕਮਿਊਨਿਟੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਚੀਜ਼ ਇਨਸ਼ੋਰ ਕਰੋ ਕਿ ਜਿਹੜੇ ਤੁਹਾਡੇ ਘਰ ਹੈਗੇ ਆ ਪ੍ਰੋਪਰਲੀ ਜਿਹੜੇ ਇਕਵਿਪਡ ਹੈਗੇ ਆ ਜਿਹੜੇ ਪ੍ਰੋਪਰਲੀ ਫੰਕਸ਼ਨਿੰਗ ਜਿਹੜੇ ਸਮੋਕ ਅਲਾਰਮਸ ਕਿਉਂਕਿ ਇਹ ਮੈਟਰ ਜਿਹੜਾ ਹੈਗਾ ਵਾ ਲਾਈਫ ਤੇ ਸੇਫਟੀ ਦਾ ਮੈਟਰ ਆ। ਸੋ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਤੇ ਫਾਇਰ ਚੀਫ ਮਾਰਸ਼ਲ ਤੇ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਕਮਿਊਨਿਟੀ ਨੂੰ ਐਜੂਕੇਟ ਕਰਨ ਦਾ ਤੇ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਲੈ ਕੇ ਆਉਣ ਦਾ ਕਿ ਜਿਹੜੇ ਆਪਣੇ ਫਾਇਰ ਸੇਫਟੀ ਜਿਹੜਾ ਇੱਕ ਸੀਰੀਅਸ ਮੈਟਰ ਹੈਗਾ। ਸੋ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਸਾਰਿਆਂ ਨੂੰ ਬੇਨਤੀ ਕਰਦੇ ਆ ਜੀ ਪਲੀਜ਼ ਆਪਣੇ ਜਿਹੜੇ ਅਲਾਰਮਸ ਹੈਗੇ ਉਹਨਾਂ ਨੂੰ ਟੈਸਟ ਕਰੋ ਅੱਜ। Today's event is a kickoff for Save by the Beep, which is a second annual public awareness campaign by the Office of the Ontario Fire Marshal to bring awareness to the importance of having working smoke alarms in every home. So we're here today as Brampton Fire and Emergency Services in support of the provincial initiative to really highlight the importance of fire safety in residential homes. So this is a second year of running. So last year was the first kind of launch of the Test Your Smoke Alarm day event, and it's kind of strategically placed in advance of what has traditionally been Fire Prevention Week for the province. So it kind of dovetails nicely into the upcoming events that we're going to see in about a week and a half, specific to broader fire safety in the community. Test Your Smoke Alarm Day event ਦੀਆਂ ਇਹ ਸੀ ਕੁਝ ਝਲਕਾਂ। ਬਿਊਰੋ ਰਿਪੋਰਟ ਹਮਦਰਦ TV।